गुड मॉर्निंग स्टूडेंट्स, वेलकम बैक टू माई यूट्यूब चैनल। टूडे आई एम डिस्कस अबाउट टू दियर क्लास 9th। दिस इज़ अ वोकैबुलरी वर्ड्स विच हैज़ गिवन टू यू टू लर्न इट, बिकॉज दीज आर अ वेरी यूजफुल थिंग्स टू फॉर अ स्पीकिंग पर्पजेज। सो इट इज़ ऑल्सो बी अ पार्ट्स ऑफ स्पीच, बट इट इज़ अ एक्सटेंशन ऑफ दियर पार्ट ऑफ स्पीच। टूडे वी आर डिस्कसिंग अबाउट टू दियर वर्ड्स एज टू दियर डिफरेंट पार्ट्स ऑफ स्पीच, भी जो कुछ वर्ड्स जो पार्ट्स ऑफ स्पीच तो डिफरेंट्स ने, असं उन्हों की गल करा। मैं ये डेफिनेशन आ इस बार पंजाबी दी है, तो जो थानू होर भी ईजली समझ आ सके। स्टार्ट करते हैं सैशन। फस्ट इज यदी डेफिनेशन तो स्टार्ट करते हैं भी की आ। एक ही शब्द भाषा के अलग अलग रूपों में इस्तेमाल किया जा सकता है, उदाहरण के रूप के हेठा भी। वन वर्ड्स विच हैज़ बीन एक्सप्लेन इन अ डिफरेंट डिफरेंट फॉर्म ऑफ इन दियर सेंटेंसिज, दैट इज कॉल्ड टू दियर वर्ड्स ऑफ डिफरेंट एज ए डिफरेंट। सो इट्स एग्जाम्पल इज अ गिवेन एट द बिलो। फर्स्ट इज दे फॉट टू दियर लास्ट, दैट इज नाउन, लास्ट इज अ नाउन। नेक्स्ट इज दियर वॉर लास्टेड वन मंथ, लास्टेड एट हेयर देर इज अ वर्ब। नेक्स्ट इज He was to the last man to come. At here, the last is a adjective. Then next is a fourth example of that. He spoke last at the meeting. So at here, the last is a adverb. So I will, with the help of the examples, it is a one words which has been using in a different form. So that we will explain with the help of these examples. ये असी एग्जाम्पल लिया, लास्ट की भी लास्ट पहला नाउन से, लास्ट के लिखा होना, फिर सैकेंड आएगा वह लास्ट जो वर्ब के तरीके वरत्या गया, फिर लास्ट एडजेक्टिव तरीके वरत्या गया, तो लास्ट एडवर्ब वरत्या गया। तो इस करके ये टॉपिक पढ़ाया जाता वर्ड्स एज ए डिफरेंट पार्ट ऑफ स्पीच। नैक्सट हैगा वा, आई होप तुहानू ये समझ आया होगा, तुसीं लिख लेना। फिर हुण इहदे डिफरेंट डिफरेंट पार्ट्स ऑफ स्पीच जिहड़ा वा उहदे अगे पढ़दे आ। दी आ एक शब्द जिहड़ा लास्ट सीगा उह पहले वाक दे विच नाउन, दूसरे वाक दे विच वर्ब, ते तीसरे वाक दे विच सानू की एडजेक्टिव मिलिया, ते चौथे दे विच एडवर्ब मिलिया, दे इस्तेमाल किया गया। ठीक है, ये मैं तुहानू दस्सिया सीगा वी दी आ लास्ट वर्ड विच हैज़ बीन इन द फन सेंटेंस विच इज़ अ यूज अकॉर्डिंग टू दियर नाउन, एंड सैकेंड वर्ड्स विच हैज़ बीन यूजिंग अकॉर्डिंग टू दियर वर्ब्स, एंड थर्ड इन पार्ट्स इज इज यूज एज टू दियर एडजेक्टिव, एंड फोर्थ इन देयर यूज एट टू दियर एडवर्ब्स। सो दीज आर अ वेरी यूजफुल थिंग्स टू लर्न देयर थिंग्स विच हैज़ बीन यूजिंग वर्ब, एडवर्ब, एडजेक्टिव एंड नाउन। सो वी आर डिस्कसिंग अबाउट दीज, सो आई विल गिविंग देयर सम एग्जाम्पल्स। Please note down these examples which is helping to you in their exams or in their test. First word is act. Act ਦਾ ਮਤਲਬ ਕੀ ਹੁੰਦਾ, ਕੋਈ ਅਧਿਕਾਰ ਜਾਂ ਬਿੱਲ ਜਿਹਨੂੰ ਕਿਹਾ ਜਾਂਦਾ ਵਾ ਉਹਨੂੰ ਐਕਟ ਵੀ ਕਿਹਾ ਜਾਂਦਾ ਵਾ। ਐਕਟ ਜਿਹੜਾ ਵਾ ਵਰਬ ਦੇ ਤਰੀਕੇ ਨਾਲ ਕਿਵੇਂ ਵਰਤ ਕਰਦਾ, ਹੀ ਇਜ਼ ਐਕਟਡ ਅਪੋਨ ਮਾਈ ਐਡਵਾਈਸ, ਇੱਥੇ ਐਕਟ ਜਿਹੜਾ ਵਾ ਉਹ ਕੀ ਆ, ਵਰਬ ਆ। ਨੈਕਸਟ ਹੈਗਾ ਵਾ ਨਾਊਨ, ਵੀ ਹੁਣ ਇੱਥੇ ਜਿਹੜਾ ਨਾਊਨ ਦੇ ਤਰੀਕੇ ਨਾਲ ਕਿਵੇਂ ਵਰਤਿਆ ਗਿਆ, ਇਟ ਇਜ਼ ਐਨ ਐਕਟ ਆਫ ਟੂ ਦੀਅਰ ਕਾਈਂਡਨੈਸ। ਹੁਣ ਇੱਥੇ ਜਿਹੜਾ ਐਕਟ ਹੈ ਜਿਹੜਾ ਵਾ ਉਹ ਕੀ ਵਰਤਿਆ ਗਿਆ ਵਾ, ਐਜ਼ ਏ ਨਾਊਨ ਵਰਤਿਆ ਗਿਆ ਵਾ। ਨੈਕਸਟ ਹੈਗਾ ਵਾ ਆਲ, ਆਲ ਕੀ ਆ, ਡਾਊਨ ਦੀ ਤਰੀਕੇ ਨਾਲ ਕਿਵੇਂ ਵਰਤਿਆ ਗਿਆ, ਆਈ ਲੋਸਟ ਮਾਈ ਆਲ ਇਨ ਦੀ ਦਿਸ ਬਿਜਨਸ, ਵੀ ਇੱਥੇ ਜਿਹੜਾ ਆਲ ਆ ਉਹ ਕੀ ਵਰਤਿਆ ਗਿਆ ਵਾ, ਨਾਊਨ ਦੀ ਤਰੀਕੇ ਨਾਲ ਵਰਤਿਆ ਗਿਆ, ਮਾਈ ਆਲ, ਲਾਸਟ ਜਿਹੜਾ ਵਾ ਉਹ ਵਰਬ ਆ। ਨੈਕਸਟ ਹੈਗਾ ਐਡਜੈਕਟਿਵ, ਆਲ ਦੀ ਆ ਬੋਇਜ਼ ਰੀਚ ਟੀ ਦੀ ਆ ਪਲੇ ਗਰਾਊਂਡ, ਹੁਣ ਇੱਥੇ ਆਲ ਕੀ ਆ ਵਿਸ਼ੇਸ਼ਤਾ ਦੱਸਦੀ ਆ ਵੀ ਸਾਰੇ ਬੱਚੇ ਕੀ ਨੇ ਉੱਥੇ ਪਹੁੰਚ ਗਏ ਨੇ ਪਲੇ ਗਰਾਊਂਡ ਦੇ ਵਿੱਚ। ਨੈਕਸਟ ਹੈਗਾ ਬੇਲ, ਬੇਲ ਇਹਦਾ ਮਤਲਬ ਕੀ ਹੁੰਦਾ ਵੀ ਰਿਹਾਈ ਮਿਲਣੀ। ਠੀਕ ਹੈ ਜੀ, ਵਰਬ ਦੇ ਤਰੀਕੇ ਨਾਲ ਹੀ ਵਾਜ਼ ਹੀ ਵਿਲ ਬੀ ਬੇਲਡ ਆਊਟ ਟੂਡੇ, ਵੀ ਹੁਣੇ ਕੀ ਆ ਉਹ ਬੇਲਡ ਆਊਟ ਟੂਡੇ ਹੋ ਗਿਆ, ਯਾਨੀ ਕਿ ਉਹ ਬੇਲ ਦੇ ਅਕੋਰਡਿੰਗ ਬਾਹਰ ਨਿਕਲ ਗਿਆ। ਨੈਕਸਟ ਹੈਗਾ ਨਾਊਨ, ਹੀ ਵਾਜ਼ ਟੂ ਦੀ ਆ ਸੈਟ ਫਰੀ ਔਨ, ਵੀ ਹੁਣ ਇੱਥੇ ਕੀ ਆ ਵੀ ਜਿਹੜਾ ਬੇਲ ਆ ਇੱਥੇ, ਸੋਰੀ ਇੱਥੇ ਬੇਲ ਵਰਡ ਰਹਿ ਗਿਆ ਵਾ, ਇੱਥੇ ਬੇਲ ਆਉਣਾ ਸੀ ਔਨ ਬੇਲ, ਫਰੀ ਔਨ ਬੇਲ ਇੱਥੇ ਲਿਖ ਲੈਣਾ ਜੀ, ਫਰੀ ਔਨ ਬੇਲ ਇੱਥੇ ਲਿਖ ਲਿਓ ਲਾਸਟ ਦੇ ਵਿੱਚ, ਵੀ ਇੱਥੇ ਕੀ ਆਊਗਾ ਲਾਸਟ ਦੇ ਵਿੱਚ ਇੱਥੇ ਬੇਲ ਆਊਗਾ, ਤਾਂ ਇੱਥੇ ਕੀ ਆ ਉਹ ਇੱਕ ਤਰੀਕੇ ਦਾ ਨਾਊਨ ਨਾਲ ਵਰਤਿਆ ਗਿਆ ਵਾ। ਅੱਛਾ, ਹੁਣ ਤੁਹਾਨੂੰ ਜਿਵੇਂ ਇਹ ਪੇਪਰਸ ਦੇ ਵਿੱਚ ਕਿੱਦਾਂ ਆਏਗਾ, ਜਿਵੇਂ ਕਿ ਮੈਂ ਤੁਹਾਨੂੰ ਇੱਥੇ ਆਲ ਦਿੱਤਾ ਉਹਨੂੰ ਅੰਡਰਲਾਈਨ ਕੀਤਾ ਹੋਏਗਾ ਪੇਪਰਸ ਦੇ ਵਿੱਚ, ਵੀ ਜਿਵੇਂ ਤੁਹਾਨੂੰ ਆਹ ਅੰਡਰਲਾਈਨ ਕਰਦੀ ਆਲ, ਤਾਂ ਤੁਸੀਂ ਇਹ ਦੱਸਣਾ ਵਾ ਵੀ ਉਹ ਕਿਸ ਤਰੀਕੇ ਨਾਲ ਵਰਕ ਕਰ ਰਿਹਾ, ਨਾਊਨ ਦੇ ਤਰੀਕੇ ਨਾਲ ਕਰ ਰਿਹਾ, ਐਡਜੈਕਟਿਵ ਦੇ ਤਰੀਕੇ ਨਾਲ ਕਰ ਰਿਹਾ, ਐਡਵਰਬ ਦੇ ਤਰੀਕੇ ਨਾਲ ਕਰ ਰਿਹਾ, ਵਰਬ ਦੇ ਤਰੀਕੇ ਨਾਲ ਕਰ ਰਿਹਾ, ਕਿਸ ਤਰੀਕੇ ਨਾਲ, ਤਾਂ ਇਹ ਤੁਸੀਂ ਉੱਥੇ ਦੱਸਣਾ ਵਾ। ਨੈਕਸਟ ਹੈਗਾ ਬੈਕ, ਬੈਕ ਕੀ ਆ ਵਰਬ, ਹੀ ਵਾਜ਼ ਬੈਕ ਮਾਈ ਪ੍ਰਪੋਜ਼ਲ, ਇੱਥੇ ਹੁਣ ਬੈਕਟ ਕੀ ਆ ਵਰਬ ਆ। ਨੈਕਸਟ
ਨੈਕਸਟ ਜਿਹੜਾ ਦਾ ਪਾਰਟ ਆ, ਨੈਕਸਟ ਜਿਹੜਾ ਬੈਕ ਆ ਉਹਦਾ ਨਾਊਨ ਦੀ ਤਰੀਕੇ ਨਾਲ ਕਿਵੇਂ ਵਰਤਿਆ ਜਾਂਦਾ, ਹੀ ਹੈਜ਼ ਪੇਨ ਇਨ ਹਿਜ਼ ਬੈਕ, ਵੀ ਉਹਦੇ ਪੇਨ ਹੋ ਰਹੀ ਆ ਉਹਦੀ ਪਿੱਠ ਦੇ ਪਿੱਛੇ। ਨੈਕਸਟ ਹੈਗਾ ਐਡਜੈਕਟਿਵ, ਹੀ ਕੇਮਸ ਥਰੂ ਟੂ ਦੀ ਆ ਬੈਕ ਡੋਰ, ਵੀ ਉਹ ਕਿਸ ਤਰੀਕੇ ਨਾਲ ਆਇਆ, ਉਹ ਪਿਛਲੇ ਦਰਵਾਜ਼ੇ ਦੀ ਤਰੀਕੇ ਨਾਲ ਅੰਦਰ ਆਇਆ। ਨੈਕਸਟ ਹੈਗਾ ਬੈਟਰ ਐਡਜੈਕਟਿਵ, ਦਿਸ ਇਜ਼ ਟੂ ਦੀ ਆ ਬੁੱਕ ਇਜ਼ ਅ ਬੈਟਰ ਦੈਨ ਦੈਟ, ਵੀ ਹੁਣ ਇਹ ਕੀ ਆ ਕਿਸੇ ਚੀਜ਼ ਨਾਲ ਕੰਪੈਰੀਜ਼ਨ ਹੁੰਦਾ ਉਹ ਕਿੱਥੇ ਹੋ ਸਕਦਾ ਐਡਜੈਕਟਿਵ ਦੇ ਵਿੱਚ, ਤਾਂ ਕਰਕੇ ਇੱਥੇ ਬੈਟਰ ਕੀ ਆ ਐਡਜੈਕਟਿਵ ਆ। ਐਡਵਰਬ ਦੀ ਤਰੀਕੇ ਨਾਲ ਹੀ ਫੇਅਰਡ ਬੈਟਰ ਇਨ ਦੀ ਆ ਇਨ ਦਾ ਟੈਸਟ ਦੈਨ ਹੀ ਹੈਡ ਬੀਨ ਹੋਪਡ, ਵੀ ਉਹਨੇ ਬਹੁਤ ਵਧੀਆ ਪਰਫੋਰਮ ਕੀਤਾ ਉਸ ਟੈਸਟ ਦੇ ਵਿੱਚ ਜਿੰਨਾ ਉਹਨੇ ਸੋਚਿਆ ਸੀ। ਤਾਂ ਇੱਥੇ ਜਿਹੜਾ ਬੈਟਰ ਆ ਉਹ ਕੀ ਆ ਐਡਵਰਬ ਦੀ ਤਰੀਕੇ ਨਾਲ ਵਰਕ ਕਰ ਰਿਹਾ। ਨੈਕਸਟ ਹੈਗਾ ਵਾ ਵਰਬ, ਹੀ ਹੋਪਡ ਟੂ ਬੀ ਆ ਬੈਟਰ ਇਨ ਦੀ ਆ ਕੰਡੀਸ਼ਨ ਆਫ ਅਵਰ ਵਰਕਰਸ, ਹੁਣ ਇੱਥੇ ਬੈਟਰ ਕੀ ਆ ਇੱਕ ਤਰੀਕੇ ਦੀ ਵਰਬ ਆ, ਯਾਨੀ ਕਿ ਇੱਥੇ ਵਰਬ ਦੇ ਤੌਰ ਨਾਲ ਵਰਤਿਆ ਗਿਆ। ਨੈਕਸਟ ਹੈਗਾ ਵਾ ਨਾਊਨ ਦੀ ਤਰੀਕੇ ਨਾਲ ਕਿਵੇਂ ਵਰਤਿਆ ਜਾਊ, ਫੋਲੋ ਯੂਅਰ ਬੈਟਰਸ, ਵੀ ਹਮੇਸ਼ਾ ਆਪਣਾ ਜਿਹੜਾ ਤੁਹਾਡੇ ਨਾਲ ਵਧੀਆ ਕਰਦੇ ਆ ਉਹਨਾਂ ਨੂੰ ਫੋਲੋ ਕਰੋ। ਇਹ ਜਿਹੜਾ ਸੀਗਾ ਮੈਂ ਤੁਹਾਨੂੰ ਐਕਸਪਲੇਨ ਕੀਤਾ ਸੀ ਐਡਜੈਕਟਿਵ ਦੇ ਤਰੀਕੇ ਨਾਲ, ਵਰਬ ਦੇ ਤਰੀਕੇ ਨਾਲ, ਨਾਊਨ ਦੇ ਤਰੀਕੇ ਨਾਲ, ਤਾਂ ਇਹਦੀ ਅਸੀਂ ਗੱਲ ਕੀਤੀ। ਨੈਕਸਟ ਹੈਗਾ ਵਾ ਤੁਹਾਡਾ ਪਾਰਟਸ ਆਫ ਸਪੀਚ ਦੇ ਵਿੱਚ, ਫਸਟ ਹੈਗਾ ਬੁੱਕ, ਜਿਹੜਾ ਬੁੱਕ ਹੁੰਦੀ ਆ ਉਹ ਕਿਵੇਂ, ਜੇਕਰ ਵਰਬ ਦੀ ਯੂਜ਼ ਦੇ ਤਰੀਕੇ ਨਾਲ ਦੇਖਿਆ ਜਾਵੇ, ਵਰਬ ਇਟ ਗੈਟ ਯੂਅਰ ਲਗੇਜ ਬੁੱਕਡ, ਵੀ ਜਿਹੜਾ ਤੁਸੀਂ ਆਪਣਾ ਲਗੇਜ ਬੁੱਕ ਕੀਤਾ ਹੋਇਆ ਸੀ ਉਹਨੂੰ ਉਹਨੇ ਲੈ ਲਿਆ। ਨੈਕਸਟ ਹੈਗਾ ਨਾਊਨ ਦੇ ਤਰੀਕੇ ਨਾਲ, ਆਈ ਹੈਵ ਰੀਡ ਦਿਸ ਬੁੱਕ, ਹੁਣ ਇੱਥੇ ਜਿਹੜਾ ਬੁੱਕ ਆ ਉਹ ਕੀ ਆ ਨਾਊਨ ਆ। ਨੈਕਸਟ ਹੈਗਾ ਕਲੋਜ਼, ਕਲੋਜ਼ ਨਾਊਨ ਦੀ ਤਰੀਕੇ ਨਾਲ ਕਿਵੇਂ ਵਰਤਿਆ ਗਿਆ, ਦੀ ਆ ਮੀਟਿੰਗ ਕੇਮਸ ਟੂ ਦੀ ਆ ਕਲੋਜ਼ ਇਨ ਆ ਟਾਈਮ, ਹੁਣ ਇੱਥੇ ਜਿਹੜਾ ਕਲੋਜ਼ ਆ ਉਹ ਕੀ ਆ ਨਾਊਨ ਆ। ਵਰਬ ਦੇ ਤਰੀਕੇ ਨਾਲ ਦੀ ਆ ਸਕੂਲ ਇਜ਼ ਆ ਕਲੋਜ਼ਡ ਫੋਰ ਆ ਸਮਰ ਵੀਕੇਸ਼ਨ, ਹੁਣ ਇੱਥੇ ਜਿਹੜਾ ਕਲੋਜ਼ਡ ਆ ਉਹ ਕੀ ਆ ਵਰਬ ਦੇ ਤਰੀਕੇ ਨਾਲ ਵਰਕ ਕਰ ਰਿਹਾ। ਨੈਕਸਟ ਹੈਗਾ ਡਰੋਨ, ਵਰਬ ਦੀ ਆ ਟਰੁੱਥ ਡਰੋਨ ਅਪੋਨ ਹਿਮ ਯਸਟਰਡੇ, ਵੀ ਇਹ ਜਿਹੜਾ ਸੱਚ ਸੀਗਾ ਅੱਜ ਉਹਦੇ ਸਾਹਮਣੇ ਆ ਗਿਆ, ਉਹਦੇ ਉੱਪਰ ਆ ਗਿਆ। ਨੈਕਸਟ ਹੈਗਾ ਨਾਊਨ, ਇਟ ਆਲਵੇਜ਼ ਗੈਟ ਅਪ ਟੂ ਦੀ ਆ ਬਿਫੋਰ ਡਰੋਨ, ਵੀ ਜਦੋਂ ਉਹਨੂੰ ਉਠਾਲਿਆ ਜਾਵੇ ਉਦੋਂ ਪਹਿਲਾਂ ਕੀ ਆ ਉਹ ਉੱਠ ਖੜਦਾ ਵਾ। ਨੈਕਸਟ ਜਿਹੜਾ ਵਾ ਇਹੀ ਜਿਹੜੇ ਵਰਡ ਸੀਗੇ ਅਸੀਂ ਉਹਦੀ ਉਹ ਗੱਲ ਕਰ ਰਹੇ ਹਾਂ, ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਸੋਰੀ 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 ਡਰੋਨ ਦਾ ਹੋ ਗਿਆ ਸੀ, ਹੁਣ ਅਸੀਂ ਡਰਾਈਵ ਦੇ, ਸੋਰੀ। ਨੈਕਸਟ ਵਰਡ ਹੈਗਾ ਡਰਾਈਵ, ਦੀ ਆ ਵਰਬਸ ਦੇ ਤਰੀਕੇ ਨਾਲ, ਦੀ ਆ ਸੁਰੇਸ਼ ਇਜ਼ ਆ ਡਰਾਈਵਿੰਗ ਦੇ ਕਾਰਸ ਐਟ ਦੀ ਆ ਟੋਪ ਸਪੀਡ, ਵੀ ਜਿਹੜਾ ਸੁਰੇਸ਼ ਆ ਉਹ ਕਾਰ ਨੂੰ ਬੜੇ ਤੇਜ਼ ਸਪੀਡ ਦੇ ਨਾਲ ਕੀ ਆ ਡਰਾਈਵਿੰਗ ਕਰ ਰਿਹਾ ਵਾ। ਨੈਕਸਟ ਹੈਗਾ ਨਾਊਨ ਦੀ ਤਰੀਕੇ ਨਾਲ, ਹੀ ਹੈਡ ਆ ਗੁੱਡ ਡਰਾਈਵ ਇਨ ਦਿਸ ਮਾਰਨਿੰਗ, ਹੁਣ ਇੱਥੇ ਜਿਹੜਾ ਡਰਾਈਵ ਵਰਡ ਆ ਉਹ ਕੀ ਆ ਨਾਊਨ ਦੀ ਤਰੀਕੇ ਨਾਲ ਵਰਤਿਆ ਗਿਆ। ਨੈਕਸਟ ਹੈਗਾ ਇਫੈਕਟ, ਨਾਊਨ ਦੀ ਤਰੀਕੇ ਨਾਲ ਕਿਵੇਂ ਵਰਤਿਆ ਜਾਏਗਾ, ਦੀ ਆ ਪ੍ਰੀਸ਼ੀਅਸ ਇਫੈਕਟਡ, ਸੋਰੀ ਇੱਥੇ ਵਰਬ ਆਉਣਾ ਸੀਗਾ, ਇੱਥੇ ਆਪਣੇ ਤੋਂ ਗਲਤੀ ਹੋ ਗਈ। ਇੱਥੇ ਜਿਹੜਾ ਵਰਡ ਆਏਗਾ ਉਹ ਨਾਊਨ, ਇੱਥੇ ਆਏਗਾ ਵਰਬ, ਫਸਟ ਵਾਲਾ ਕੀ ਆ ਵਰਬ, ਸੈਕਿੰਡ ਵਾਲਾ ਨਾਊਨ ਹੈ, ਇਹ ਵਾਲਾ ਨਾਊਨ ਇਹ ਵਾਲਾ ਵਰਬ। ਫਸਟ ਕੀ ਆ ਦੀ ਅਪਰੀਸ਼ੀਅਸ ਇਫੈਕਟਡ ਹਿਸ ਇਸਕੇਪ, ਵੀ ਜਿਹੜਾ ਜਿਹੜਾ ਉਹ ਸੀਗਾ ਜੁਰਮ ਕਰਨ ਵਾਲਾ ਜਾਂ ਮੁਜਰਿਮ ਸੀਗਾ ਉਹ ਇੱਥੋਂ ਬੜੇ ਵਧੀਆ ਢੰਗ ਨਾਲ ਇਫੈਕਟਿਵ ਪ੍ਰਭਾਵ ਦੇ ਨਾਲ ਉੱਥੋਂ ਬਾਹਰ ਨਿਕਲ ਗਿਆ। ਨੈਕਸਟ ਹੈਗਾ ਮਾਈ ਐਡਵਾਈਸ ਹੈਡ ਟੂ ਬੀ ਅ ਡਿਜ਼ਾਇਰਡ ਇਫੈਕਟ, ਵੀ ਜਿਹੜੀ ਮੈਂ ਐਡਵਾਈਸ ਦਿੱਤੀ ਸੀ ਉਹਨੇ ਬਹੁਤ ਵਧੀਆ ਡਿਜ਼ਾਇਰ, ਜਿੰਨੀ ਮੈਨੂੰ ਉਮੀਦ ਸੀ ਉਨਾ ਪ੍ਰਭਾਵ ਪਾ ਦਿੱਤਾ। ਨੈਕਸਟ ਹੈਗਾ ਵਾ ਨੈਕਸਟ ਸਾਡੇ ਕੋਲ ਹੈਗਾ ਫਾਰ, ਨਹੀਂ ਫੀਅਰ, ਫੀਅਰ ਦਾ ਇਹਦਾ ਮਤਲਬ ਕੀ ਹੁੰਦਾ ਵਾ, ਫੀਅਰ ਦੇ ਵਿੱਚ ਵਰਬ ਦੇ ਤਰੀਕੇ ਨਾਲ ਆਈ ਹੈਵ ਟੂ ਬੀ ਅ ਫੀਅਰਡ ਬੈਡਲੀ ਵਿਦ ਇਨ ਮਾਈ ਟੈਸਟ, ਵੀ ਮੈਂ ਆਪਣੇ ਜਿਹੜਾ ਜਿਹੜਾ ਮੇਰਾ ਟੈਸਟ ਸੀਗਾ ਮੈਂ ਉਹ ਤੋਂ ਬਹੁਤ ਬੁਰੇ ਤਰੀਕੇ ਨਾਲ ਡਰ ਰਿਹਾ ਵਾਂ। ਵੀ ਪੇਡ ਦੀ ਆ ਬੱਸ ਫੀਅਰ, ਮੈਂ ਕੀ ਆ ਬੱਸ ਦਾ ਫੀਅਰ ਪੇ ਕੀਤਾ। ਨੈਕਸਟ ਹੈ ਫਿਕਸ, ਫਿਕਸ ਨਾਊਨ ਦੀ ਤਰੀਕੇ ਨਾਲ ਕਿਵੇਂ ਆਏਗਾ, ਨਾਊਨ ਦੇ ਨਾਲ ਵੀ ਆਰ ਇਨ ਆ ਫਿਕਸ ਨਾਊ, ਵੀ ਜਿਹੜਾ ਹੁਣ ਕੀ ਆ ਅਸੀਂ ਉੱਥੇ ਜਾ ਕੇ ਫਿਕਸ ਕਰ ਗਏ, ਇੱਥੇ ਫਿਕਸ ਕੀ ਆ ਨਾਊਨ ਦੀ ਤਰੀਕੇ ਨਾਲ, ਵਰਬ ਦੀ ਤਰੀਕੇ ਨਾਲ ਕਿਵੇਂ ਆਇਆ, ਲੈਟ ਅਸ ਫਿਕਸ ਦਾ ਪ੍ਰੋਗਰਾਮ, ਠੀਕ ਹੈ ਜੀ। ਨੈਕਸਟ ਹੈਗਾ ਫੇਸ, ਫੇਸ ਕਿਵੇਂ ਆਏਗਾ ਨਾਊਨ ਦੇ ਵਿੱਚ, ਹੀ ਹੈਜ਼ ਫੇਸਡ ਮੈਨੀ ਡਿਫੀਕਲਟੀਜ਼ ਇਨ ਦਿਸ ਲਾਈਫ, ਹੁਣ ਇੱਥੇ ਜਿਹੜਾ ਫੇਸਡ ਆ ਸੋਰੀ ਹੁਣ ਇੱਥੇ ਜਿਹੜਾ ਫੇਸ ਆਇਆ, ਇੱਥੇ ਫੇਰ ਗੜਬੜ ਆ, ਇੱਥੇ ਜਿਹੜਾ ਫੇਸ ਆਇਆ ਉਹ ਕੀ ਆ ਵਰਬ ਆ, ਅਤੇ ਇੱਥੇ ਜਿਹੜਾ ਫੇਸ ਆਇਆ ਉਹ ਕੀ ਆ ਨਾਊਨ ਹੈ, ਠੀਕ ਹੈ ਜੀ। ਯਾਦ ਰੱਖਿਓ ਥੋੜ੍ਹਾ ਜਿਹਾ ਇਹਦੇ ਵਿੱਚ ਟੈਕਨੀਕਲ ਪ੍ਰੋਬਲਮ ਦੇ ਕਰਕੇ ਇੱਥੇ ਥੋੜ੍ਹਾ ਜਿਹਾ ਗਲਤ ਹੋ ਗਿਆ ਹੋਣਾ, ਪਰ ਇਹ ਯਾਦ ਰੱਖਣਾ ਵੀ ਇੱਥੇ ਜਿਹੜਾ ਫੇਸਡ ਆ ਵਰਬ ਆ, ਅਤੇ ਇੱਥੇ ਜਿਹੜਾ ਲਾਸਟ ਦੇ ਵਿੱਚ ਆ ਵਾਸ਼ ਯੂਅਰ ਫੇਸ, ਤਾਂ ਇਹ ਕੀ ਆ ਨਾਊਨ ਹੈ। ਨੈਕਸਟ ਹੈਗਾ ਫਾਸਟ, ਜਿਹੜਾ ਫਾਸਟ ਹੈ ਉਹਦਾ ਜੇਕਰ ਨਾਊਨ ਦੀ ਤਰੀਕੇ ਨਾਲ ਵਰਤੀ ਹੈ, ਦੇ ਕੀਪਸ ਆ ਫਾਸਟ ਐਵਰੀ ਫਰਾਈਡੇ, ਹੁਣ ਇੱਥੇ ਜਿਹੜਾ ਫਾਸਟ ਆ ਉਹ ਕੀ ਆ ਦੱਸਿਆ ਗਿਆ ਵੀ ਭਾਈ ਉਹ ਹਰੇਕ ਦਿਨ ਕੀ ਆ ਫਾਸਟ ਰੱਖਦਾ ਵਾ, ਯਾਨੀ ਕਿ ਉਪਵਾਸ ਰੱਖਦਾ ਵਾ, ਤਾਂ ਉਹ ਤੁਹਾਡਾ ਕੀ ਆ ਉਹ ਤੁਹਾਡਾ ਕੀ ਆ ਇੱਕ ਤਰ੍ਹਾਂ ਦਾ ਵਰਕ ਆ। ਨੈਕਸਟ ਹੈਗਾ ਵਾ ਜੇਕਰ ਐਡਜੈਕਟਿਵ ਦੇ ਤਰੀਕੇ ਨਾਲ ਵਰਤਿਆ ਜਾਵੇਗਾ, ਦਿਸ ਇਜ਼ ਦੀ ਆ
फास्ट ट्रेन, एक ही है एक फास्ट ट्रेन है, उसकी विशेषता दसती है। नेक्स्ट है वर्ब आई फास्ट वंस एवरी वीक, मैं हूँ की हर एक वीक के एक फास्ट रखता हूँ, इतने की है सॉरी इतने फास्ट वर्ब। ठीक है, आई होप तो ये सारी चीज़ें समझ आई होनगियां किदा करनिया ने। मैं तो एक्सरसाइज नैक्सट वीडियो के पावगा ये की है हूँ तुम्हें देखने को मिलेगा। एक ही है ऑब्जेक्टिव एडवर्ब, तो की है एक सेंटेंस दिता जाएगा, जिमें कि हूँ मैं आह सेंटेंस दिता वा दिस इज अ फास्ट ट्रेन। हूँ इतने जो फास्ट है तुम्हें उत्तर दसना होगा कि आह नाउन है, ऑब्जेक्टिव है, एडवर्ब है, जा की है या एक वर्ब होगी तो नैक्सट की है नाउन, भी वो नाउन है तो यह तुम उत्थे जाके दसना होएगा भी ये की है, भी ये नाउन है, एडजेक्टिव एडवर्ब है, तुम उत्थे जाके फिर एक्सप्लेन भी करना होएगा। जेकर तुहानू ये वीडियो वधिया लगी तो इनू लाइक करो, सबसक्राइब करो मेरे चैनल में, जस्ट वेट फॉर ब्राइट फ्यूचर। थैंक्स लॉट वॉचिंग फॉर माई सैशन।